हाय एवरीवन, सो मैं आज लेकर आई हूँ एक बहुत ही इजी बीजी लुक जो आप लोग क्रिएट कर सकते हो जस्ट यूजिंग 6 to 7 प्रोडक्ट्स एंड दैट्स इट। दिस इज द लुक, इट टर्न आउट रियली नाइस। मुझे बहुत ज़्यादा पसंद आई, बहुत ही फ्रेश है। आज मैं जा रही थी अपने फ्रेंड्स के साथ डिनर पे, सो मैं बहुत ज़्यादा टायर्ड थी। मैंने किया एक बहुत ही स्लीक सा बन और क्रिएट किया ये सुंदर सा लुक। ये बताओ मेरा लुक कैसा लगा एंड स्टे ट्यून, कीप वॉचिंग। आज मैं मेकअप वीडियो लेकर आई हूँ, आज छोटी सी लुक क्रिएट कर रही हूँ बिकॉज आई एम गोइंग विद माय फ्रेंड्स एंड कुछ डिफरेंट प्रोडक्ट्स यूज़ करूँगी जो मैं पहले नहीं दसे। अगर कोई कलर कुलर भूल जावा तो डेफिनेटली कमेंट कर दियो, असी हुन मेंशन करना शुरू कर दिता है। वैसे एक्चुअल दसा, आई वॉज वेरी टायर्ड एंड देन आई कॉल माई फ्रेंड के हाँ भाई चल यार लेट्स गो समवेयर एंड थोड़ा यार रेडी होना तो बनता है बॉस बिकॉज तब तक तुम नहीं फील करते फ्रेश। सो मैंने सोचा कि एक स्लीक सा बन कर लेती हूँ, देखो क्योंकि मैं बहुत ज़्यादा मैसी हुई भी मेरा हेयर एंड मैं स्लीक बन किया, छोटे से इयरिंग्स डाले एंड नाउ आई एम क्रिएटिंग अ वेरी सॉफ्ट सा ग्लैम लुक। सो लेट्स गेट स्टार्टेड। सो सबसे पहले मैं बोलूँगी मैं लेंसेज नहीं डाल रही हूँ, आई एम टायर्ड टुडे। सो थोड़ा अपना मैं फ्रेशन अप फील कराने वास्ते ही मैं मेकअप कर रही हूँ एंड आई एम यूजिंग दिस बायोडर्मा का मॉइस्चराइजर, इज वन ऑफ माई फेवरेट मॉइस्चराइजर। पता नहीं ऐसा लगता मेरी गड्डी नहीं चलती। सो यस, आई एम गोइंग टू टेक दिस and apply it all over my face. जब तक moisturizer ना लग गया होगा ना अपने face पे, ऐसा feel होता है कि तभी skin ना is like very dry, dull, not hydrated और मतलब अच्छा feel नहीं होता, you know. So always moisturize your face and it also depends कि कैसी skin type है यार। अगर humid weather है ना तो please उसी, अगर किसी skin बहुत ज़्यादा oily है तो please skip this part. ਜਦੋਂ ਵੀ ਮੈਂ ਸਮਰਸ ਦੇ ਵਿੱਚ ਵੈਦਰ ਚੇਂਜ ਹੁੰਦਾ ਬਿਕੋਜ਼ ਓਬਵੀਅਸਲੀ ਹੁਣ ਬਾਰਿਸ਼ਾਂ ਵਾਲਾ ਮੌਸਮ ਆ ਗਿਆ, ਵੈਦਰ ਇੱਕਦਮ ਹੋ ਗਿਆ ਚੇਂਜ, ਮੁਝੇ ਇੱਕ ਪ੍ਰੋਬਲਮ ਆਤੀ ਹੈ ਹਮੇਸ਼ਾ, ਮੇਰਾ ਨੋਜ਼ ਕੇ ਅਰਾਊਂਡ ਐਂਡ ਆਖੋ ਕਿ ਇਹ ਵਾਲੇ ਅਰਾਊਂਡ ਹਮੇਸ਼ਾ ਡਰਾਈ ਹੋਣੇ ਲੱਗ ਜਾਂਦਾ, ਪੀਲਿੰਗ ਹੋਵੇ। ਮੈਨੂੰ ਪਲੀਜ਼ ਕਮੈਂਟ ਕਰਕੇ ਦੱਸੋ ਕਿਹਨੂੰ ਕਿਹਨੂੰ ਇਹ ਵਾਲੀ ਪ੍ਰੋਬਲਮ ਹੈ ਯਾਰ, ਮੈਨੂੰ ਬਹੁਤ ਐਕਸੈਸਿਵ ਪ੍ਰੋਬਲਮ ਹੈ। ਸੋ ਐਸੇ ਟਾਈਮ 'ਤੇ ਮੈਂ ਹਮੇਸ਼ਾ ਕਿਆ ਕਰਦੀ ਹੂੰ, ਆਈ ਆਲਵੇਜ ਟੇਕ ਕ੍ਰਾਈਲੋਨ ਕਾ ਕੰਸੀਲਰ ਐਂਡ ਆਈ ਐਮ ਜਸਟ ਗੋਇੰਗ ਟੂ ਪ੍ਰੈਸ ਇਟ ਆਖੋ ਕੇ ਨੀਚੇ। ਇਸਸੇ ਹਾਈਡਰੇਸ਼ਨ ਵੀ ਮਿਲ ਜਾਏਗੀ, ਥੋੜ੍ਹੀ ਜਿਹੀ ਡਿਊਨੈਸ ਵੀ ਰਹੇਗੀ ਮੇਰੇ ਫੇਸ 'ਤੇ, ਅਤੇ ਮੈਂ ਇਹੀ ਵਾਲਾ ਕੰਸੀਲਰ ਹਮੇਸ਼ਾ ਯੂਜ਼ ਕਰਦੀ ਹਾਂ ਜਦੋਂ ਵੀ ਮੈਨੂੰ ਲੱਗਦਾ ਹੈ ਕਿ ਮੇਰੀ ਸਕਿਨ ਪੀਲ ਹੋ ਰਹੀ ਹੈ, ਡਰਾਈ ਹੋ ਰਹੀ ਹੈ, ਤਾਂ ਮੈਂ ਲਿਕੁਇਡ ਕੰਸੀਲਰਸ ਹਮੇਸ਼ਾ ਪ੍ਰੋਵਾਈਡ ਕਰਦੀ ਹਾਂ। ਦੀਸ ਟਿਕਸ ਆਰ ਨੋਟ ਗੁੱਡ ਫੋਰ ਓਇਲੀ ਸਕਿਨ, ਸੋ ਆਲਵੇਜ਼ ਅਵੋਇਡਡ, ਗੁੱਡ ਫੋਰ ਡਰਾਈ ਸਕਿਨ, ਨੋਰਮਲ ਸਕਿਨ। ਇਹ ਮੈਂ ਇਸ ਲਈ ਦੱਸ ਰਹੀ, ਇੱਦਾਂ ਨਾ ਹੋਵੇ ਮੇਰਾ ਨੂੰ ਦੇਖ ਕੇ ਬਾਏ ਕਰਕੇ ਮੈਨੂੰ ਬਾਅਦ 'ਚੋਂ ਗਾਲਾਂ ਕੱਢਦੇ ਹੋਣਗੇ, ਮੈਮ ਸਾਡੇ ਸੂਟ ਨਹੀਂ ਕੀਤੀ, ਤੁਸੀਂ ਕਿੱਧਰ ਰਿਕਮੈਂਡੇਸ਼ਨ ਦਿੱਤੀ ਹੈਗੀ, ਤਾਂ ਸਕਿਨ ਟਾਈਪ ਪਤਾ ਹੋਣਾ ਬਹੁਤ ਜ਼ਰੂਰੀ ਹੈ ਬੋਸ। ਸੋ ਅੱਜ ਟਰਾਈ ਕਰਨੇ ਵਾਲੀ ਹੂੰ ਮੈਂ ਰਿਕੋਡ ਕੀ ਫਾਊਂਡੇਸ਼ਨ ਔਰ ਮੈਂ ਆਪਕੋ ਦਿਖਾਨੇ ਵਾਲੀ ਹੂੰ ਕਿ ਇਹ ਕੈਸੀ ਲੱਗਤੀ ਹੈ। ਆਈ ਐਮ ਨੋਟ ਗੋਇੰਗ ਟੂ ਯੂਜ਼ ਐਨੀ ਕੰਸੀਲਰ, ਆਈ ਐਮ ਜਸਟ ਟੇਕਿੰਗ ਫਿਊ ਡੋਟਸ ਆਫ ਦਿਸ ਐਂਡ ਆਈ ਐਮ ਜਸਟ ਗੋਇੰਗ ਟੂ ਬਲੈਂਡ ਦਿਸ। ਸੋ ਗਾਇਸ, ਰਿਕਾਰਡਿੰਗ ਇੱਕਦਮ ਬੰਦ ਹੋ ਗਈ ਸੀ, ਮੈਂ ਦੁਬਾਰਾ ਰਿਕਾਰਡ ਕਰ ਰਹੀ ਹਾਂ। ਮੈਂ ਫੋਰਹੈਡ 'ਤੇ ਲਗਾ ਰਹੀ ਹੂੰ, ਆਈ ਐਮ ਜਸਟ ਗੋਇੰਗ ਟੂ ਡੋ ਓਕੇ ਸੈਲਫ ਯੂਜ਼ ਕੇ ਲਈ ਯੂ ਕੈਨ ਡੂ ਦ ਡੋਟਿੰਗ ਥਿੰਗ। ਮੈਂ ਪ੍ਰੋਫੈਸ਼ਨਲ ਯੂਜ਼ ਕੇ ਲਈ ਡੋਟਿੰਗ ਨਹੀਂ ਬੋਲਦੀ ਹੂੰ, ਸੈਲਫ ਮੇਕਅਪ ਕਰੋ ਨਾ ਆਪਕੋ ਪਤਾ ਹੋਤਾ ਹੈ ਕਿ ਕਿਤਨਾ ਕਿਤਨਾ ਕਰਨਾ ਹੈ। ਸੋ ਡੋਟ ਕੀਆ ਮੈਨੇ and I'm just going to blend this. I want very light coverage. Obviously मैंने हल्का फुल्का ही करके जाना है, तो अगर आपके पास concealers नहीं है तो आप कोई भी foundation ले सकते हो। मैंने Ricoh की foundation ली है and the shade is 02. मेरे को ये वाली packing बहुत अच्छी लगती है because this is really good for dry skin. ये वाली जो foundation है dry skin के लिए अच्छी है because it's very lightweight formula, running formula है and it's hydrating also. See, इट्स सो लाइट वेट। सो मैंने फाउंडेशन को अच्छे से कर लिया ब्लेंड, पर मेरी एक चीज़ देखो, मैं कोई ब्यूटी ब्लेंडर नहीं यूज़ किया हजे भी, मेरी ब्लेंडिंग इन्नी अच्छी है कि बहुत ही अच्छे तरीके ना ब्लेंड हो जाता है, तुहानू बार बार ब्यूटी ब्लेंडर यूज़ करने की कोई ज़रूरत नहीं। सो गाइज, फाउंडेशन के बाद मैंने लगाया है ब्लशर एंड दिस इज़ फ्रॉम बेनिफिट्स, हल्का सा लगाया ना, जस्ट गोइंग टू ब्लेंड। इट हैज़ अ वेरी लाइट टिंट, सो जब मैं सेल्फ यूज़ कर दिया या फिर मैं बोला मैं ज़्यादा मेकअप नहीं कर दिया उस दिन मैं ये लगानी हूँ, जिस दिन मैं बिल्कुल मेकअप नहीं करती उस दिन मैं हल्का जेहा लगानी है एंड दैट्स इट। क्योंकि मेकअप के उत्ते बहुत होर लाइट इफेक्ट दिता है, यदि होर पैकिंग आती है तो डार्क कलर की,
राइट, ਤੁਸੀਂ ਉਹ ਜਾ ਕੇ ਲੈ ਸਕਦੇ ਹੋ। ਸੈਲਫ ਯੂਜ਼ ਲਈ ਉਹ ਬਹੁਤ ਅੱਛੀ ਹੈ, ਓ ਸੌਰੀ ਪ੍ਰੋਫੈਸ਼ਨਲ ਯੂਜ਼ ਲਈ ਉਹ ਬਹੁਤ ਅੱਛੀ ਹੈ, ਸੈਲਫ ਯੂਜ਼ ਲਈ ਇਹ ਵਾਲੀ ਬਹੁਤ ਅੱਛੀ ਹੈ। ਸੀ ਇਟ ਇਜ਼ ਗਿਵਿੰਗ ਮੀ ਅ ਵੈਰੀ ਲਾਈਟ ਸੌਫਟ ਟਿੰਟਡ ਇਫੈਕਟ, ਯੂ ਨੋ, ਐਂਡ ਦਿਸ ਇਜ਼ ਫਰਮ ਬੈਨੀਫਿਟਸ। ਸੋ ਹੁਣ ਮੈਂ ਬਿਊਟੀ ਬਲੈਂਡਰ ਲਿੱਤਾ ਔਰ ਮੈਂ ਅੱਖਾਂ ਦੇ ਨੀਚੇ ਬਲੈਂਡ ਕਰ ਰਹੀ ਹਾਂ। ਤੁਹਾਨੂੰ ਲੱਗਦਾ ਵੈਸੇ ਕਿਸੇ ਨੂੰ ਕਿ ਮੈਨੂੰ ਜ਼ਿਆਦਾ ਬਿਊਟੀ ਬਲੈਂਡਰ ਯੂਜ਼ ਕਰਨ ਦੀ ਜ਼ਰੂਰਤ ਹੈ, ਬਿਕੋਜ਼ ਆਲਰੇਡੀ ਮੇਰਾ ਫੇਸ ਬਹੁਤ ਹੀ ਅੱਛੇ ਤਰੀਕੇ ਨਾਲ ਬਲੈਂਡਡ ਹੈ ਔਰ ਮੈਂ ਹਜੇ ਤੱਕ ਕੁਛ ਵੀ ਨਹੀਂ ਯੂਜ਼ ਕੀਤਾ ਸੀ, ਮੈਂ ਸਿਰਫ ਇੱਕ ਫਾਊਂਡੇਸ਼ਨ ਯੂਜ਼ ਕੀਤੀ, ਇੱਕ ਲਾਈਟ ਜੀ ਕਵਰੇਜ ਵਾਲਾ ਕੰਸੀਲਰ ਯੂਜ਼ ਕੀਤਾ। ਨਾ ਆਈ ਐਮ ਯੂਜ਼ਿੰਗ ਰੀਕੋਡ ਕਾ ਪਾਊਡਰ। ਸੋ ਅਗਰ ਅਫੋਰਡੇਬਲ ਰੇਂਜ ਦੇ ਵਿੱਚ ਤੁਸੀਂ ਪਾਊਡਰ ਲੈਣਾ ਚਾਹੁੰਦੇ ਹੋ, ਯੂ ਕੈਨ ਇਨਵੈਸਟ ਇਨ ਰੀਕੋਡ ਕਾ ਪਾਊਡਰ, ਇਟਸ ਰੀਅਲੀ ਰੀਅਲੀ ਨਾਈਸ। ਸੋ ਮੈਨੇ ਇਹ ਲਿਆ ਐਂਡ ਆਮ ਜਸਟ ਗੋਇੰਗ ਟੂ ਪ੍ਰੈਸ ਇਟ ਆਖੋ ਕੇ ਨੀਚੇ। ਹੁਣ ਮੇਰੀ ਵੀਡੀਓਜ਼ ਦੇ ਵਿੱਚ ਮੈਂ ਐਵਰੀ ਟਾਈਮ ਡਿਫਰੈਂਟ ਪਾਊਡਰਸ, ਡਿਫਰੈਂਟ ਲਿਪਰਸ ਕੁਆਲਿਟੀ ਦੱਸਦੀ ਰਹੂੰਗੀ, ਬਿਕੋਜ਼ ਹਰ ਇੱਕ ਜਗ੍ਹਾ ਦੇ ਵਿੱਚ ਨਾ ਯਾਰ ਯੂ ਨੋ ਅਲੱਗ ਅਲੱਗ ਚੀਜ਼ਾਂ ਮਿਲਦੀਆਂ ਨੇ, ਮਤਲਬ ਕਿਸੇ ਦੇ ਸ਼ਹਿਰ ਦੇ ਵਿੱਚ ਕੋਈ ਚੀਜ਼ ਅਵੇਲੇਬਲ ਹੈ, ਕਿਸੇ ਦੇ ਸ਼ਹਿਰ 'ਚ ਉਹ ਵਾਲੇ ਬ੍ਰਾਂਡ ਸ਼ਾਇਦ ਮੇ ਵੀ ਨਹੀਂ ਅਵੇਲੇਬਲ ਹੈ, ਤੁਹਾਨੂੰ ਕੋਈ ਹੋਰ ਚੀਜ਼ ਲੈਣ ਦੇ ਮਨ ਕਰ ਰਿਹਾ, ਤੁਸੀਂ ਕੋਈ ਨਵੀਂ ਚੀਜ਼ ਟਰਾਈ ਕਰਨਾ ਚਾਹੁੰਦੇ ਹੋ, ਤਾਂ ਸਾਨੂੰ ਵੀਡੀਓ ਦੇ ਵਿੱਚ ਸਾਰਾ ਕੁਛ ਮਿਲ ਜਾਏਗਾ। ਸੋ ਸੋਰੀ ਮੇਰੇ ਬਾਹਰ ਬਹੁਤ ਜ਼ਿਆਦਾ ਸ਼ੋਰ ਹੈ, ਮੇਰਾ ਬੇਟਾ ਉੱਠ ਗਿਆ ਹੈ ਔਰ ਸਾਰੇ ਬੋਲੀ ਜਾ ਰਹੇ ਹੈ, ਬੋਲੀ ਜਾ ਰਹੇ ਹੈ, ਲਾਈਟ ਲਾਈਟ ਕੁਆਂਟਿਟੀ ਲੈ ਰਹੇ ਹੈ ਐਂਡ ਆਮ ਜਸਟ ਗੋਇੰਗ ਟੂ ਡੈਪ ਦਿਸ। ਸੋ ਆਈਬ੍ਰੋਜ਼ ਕੇ ਲੀਏ ਮੈਂ ਆਜ ਯੂਜ਼ ਕਰਨੇ ਵਾਲੀ ਹੂੰ ਯੇ ਕਰੈਕਟਰ ਕੋਸਮੈਟਿਕਸ ਕੀ ਆਈਬ੍ਰੋ ਪੈਲੇਟ। ਪਹਿਲੇ ਤਾਂ ਤੁਹਾਨੂੰ ਬਹੁਤ ਸਾਰੇ ਚੋਇਸਿਸ ਮਿਲ ਜਾਣਗੇ, ਸੋ ਪ੍ਰੋਫੈਸ਼ਨਲ ਯੂਜ਼ ਕੇ ਲੀਏ ਬਹੁਤ ਅੱਛੀ ਹੈ, ਠੀਕ ਹੈ। ਅਗਰ ਕਭੀ ਵੀ ਆਪਕੋ ਆਈਬ੍ਰੋ ਫਿਲ ਕਰਨੇ, ਆਪਕੋ ਲੱਗ ਰਿਹਾ ਕੋਈ ਵੀ ਪ੍ਰੋਡਕਟ ਆਪਕਾ ਕਟਸ ਕੋ ਫਿਲ ਨਹੀਂ ਕਰਤਾ, ਤੋ ਆਪਨੇ ਇੱਕ ਫਿਕਸਰ ਲੈਣਾ ਹੈ ਜਾਂ ਫਿਰ ਹਲਕਾ ਸਾ ਲੈ ਸਕਦੇ ਹੈ ਪਾਣੀ ਔਰ ਬ੍ਰਸ਼ ਕੇ ਸਾਥ ਉਸਕੋ ਲਗਾਏ। ਸੋ ਪਹਿਲੇ ਤਾਂ ਤੁਸੀਂ ਸ਼ੇਡ ਡਿਸਾਈਡ ਕਰੋ ਤੁਹਾਨੂੰ ਕਿਹੜਾ ਸ਼ੇਡ ਚਾਹੀਦਾ। ਅਗਰ ਤਾਂ ਕੋਲ ਇੱਕੋ ਹੀ ਪੈਲਟ ਹੈ ਉਹੀ ਯੂਜ਼ ਕਰਨੇ ਆ, ਫਿਰ ਤੁਹਾਨੂੰ ਸ਼ੇਡ ਡਿਸਾਈਡ ਕਰਨ ਦੀ ਲੋੜ ਨਹੀਂ। ਓਕੇ, ਮੈਂ ਸ਼ੇਡ ਡਿਸਾਈਡ ਕਰ ਲਿਆ ਆਪਣਾ। ਸੋ ਮੈਂ ਹਲਕਾ ਜਿਹਾ ਸਪਰੇ ਕੀਤਾ ਉਸ ਸ਼ੇਡ 'ਤੇ ਆਪਣਾ ਫਿਕਸਰ ਨੂੰ, ਰਾਈਟ, ਫਿਕਸਰ ਨੂੰ ਕੀਤਾ ਸਪਰੇ, ਟਕ ਟਕ ਕੀਤਾ ਮਰਜ਼ੀ ਹੈ। ਓਕੇ, ਸੋ ਉਹ ਗਿੱਲਾ ਹੋ ਜਾਂਦਾ ਨਾ ਪ੍ਰੋਡਕਟ, ਈਜ਼ੀਲੀ ਲੱਗ ਜਾਂਦਾ ਔਰ ਤੁਸੀਂ ਆਪਣੇ ਆਈਬ੍ਰੋਜ਼ ਨੂੰ ਕਰ ਸਕਦੇ ਹੋ ਆਰਾਮ ਨਾਲ ਫਿਲ, ਠੀਕ ਹੈ। ਸੋ ਇਸ ਚੀਜ਼ ਨੂੰ ਹਮੇਸ਼ਾ ਮੈਂ ਦੋ ਕਲਰਸ ਨੂੰ ਕੀਤਾ ਮਿਕਸ। ਸੋ ਪੈਲਟਸ ਦਾ ਇੱਕ ਫਾਇਦਾ ਹੁੰਦਾ, ਤੁਸੀਂ ਦੋ ਤਿੰਨ ਕਲਰਸ ਨੂੰ ਕਰ ਸਕਦੇ ਹੋ ਮਿਕਸ ਐਂਡ ਈਜ਼ੀਲੀ ਤੁਹਾਡੇ ਬ੍ਰਾਊਜ਼ ਹੋ ਜਾਣਗੇ ਫਿਲ। ਤੁਸੀਂ ਦੇਖ ਸਕਦੇ ਹੋ ਕਿ ਕੱਟ ਲਈਏ ਮੈਨੂੰ ਕੋਈ ਵੀ ਬ੍ਰਾਊ ਪਰਮੇਟ ਦੀ ਅੱਜ ਕੋਈ ਜ਼ਰੂਰਤ ਨਹੀਂ ਸੀਗੀ, ਸਿਰਫ ਔਰ ਇੱਕ ਪੈਲਟ ਦੇ ਨਾਲ ਹੀ ਆਈ ਹੈਵ ਫਿਲਡ ਮਾਈ ਆਈਬ੍ਰੋਜ਼ ਕਾ ਕੱਟ। ਮੈਂ ਤੁਹਾਨੂੰ ਇੱਕ ਵਾਰ ਕਲੋਜ਼ਅਪ ਲੁੱਕ ਵੀ ਦਿਖਾਣਾ। ਸੋ ਮੈਨੇ ਆਈਬ੍ਰੋਜ਼ ਕੋ ਕਰ ਲਿਆ ਅੱਛੇ ਸੇ ਫਿਲ, ਹੁਣ ਮੈਂ ਲੈ ਰਹੀ ਹਾਂ ਬ੍ਰਸ਼ ਇਹਨੂੰ ਕਰਕੇ ਆਪਾਂ ਥੋੜ੍ਹੇ ਜਿਹੇ ਇੱਦਾਂ ਦਿਖਾਵਾਂਗੇ ਜਿੱਦਾਂ ਇੰਟਰਨੈਸ਼ਨਲ ਆਈਬ੍ਰੋਜ਼ ਇੰਟਰਨੈਸ਼ਨਲ ਆਰਟਿਸਟ ਕਰਦੇ ਨਾ। ਓਕੇ, ਬਹੁਤ ਸਾਰੇ ਲੋਕ ਮੈਂ ਤਾਂ ਪੁੱਛਦੇ ਮੈਮ ਤੁਹਾਡੇ ਆਈਬ੍ਰੋ ਉੱਪਰ ਨੀਚੇ, ਇਟਸ ਨੈਚੁਰਲ ਬ੍ਰੋ, ਮੈਂ ਹਜੇ ਯੋਗਾ ਸ਼ੋਗਾ ਕਰਕੇ ਥੋੜ੍ਹਾ ਜਿਹਾ ਵੈਸੇ ਵੀ ਆਪਣੀ ਆਵਲਨੀ ਨੂੰ ਲਿਫਟ ਕਰ ਲਿਆ, ਅਦਰਵਾਈਜ਼ ਬਹੁਤ ਜ਼ਿਆਦਾ ਡਿਫਰੈਂਸ ਦਿੱਤਾ ਸੀ, ਪਰ ਇਟਸ ਨੈਚੁਰਲ। ਆਈਲਿਡਸ ਕਈਆਂ ਦੀ ਛੋਟੀ ਵੱਡੀ ਹੁੰਦੀ ਹੈ, ਆਈਬ੍ਰੋਜ਼ ਕਈਆਂ ਦੇ ਅਨਏਵਨ ਹੁੰਦੇ, ਇਟਸ ਓਕੇ। ਮੈਂ ਜ਼ਿਆਦਾ ਉਸ ਚੀਜ਼ ਨੂੰ ਬਰਾਬਰ ਕਰਨ ਚੱਕਰ 'ਚ ਬਹੁਤ ਜ਼ਿਆਦਾ ਥਿੱਕ ਨਹੀਂ ਕਰਦੀ ਹਾਂ, ਆਈ ਟਰਾਈ ਟੂ ਕੀਪ ਇਟ ਵੈਰੀ ਸੋਫਟ, ਜਿੰਨਾ ਜ਼ਿਆਦਾ ਸੋਫਟ ਹੋ ਸਕਦਾ। ਸੋ ਜੈਸੇ ਹੋ ਉਸਮੇ ਖੁਸ਼ ਰਹੋ, ਆਪਕੋ ਜ਼ਿਆਦਾ ਬਦਲਨੇ ਕੀ ਜ਼ਰੂਰਤ ਨਹੀਂ ਹੈ, ਮੁਝੇ ਪਰਸਨਲੀ ਐਸਾ ਲੱਗਦਾ। ਸੋ ਅਬ ਮੈਂ ਲਗਾ ਰਹੀ ਹੂੰ ਲਿਪ ਬਾਮ ਔਰ ਕਰੇਂਗੇ ਲਿਪਸ ਕੋ ਫਿਲ। ਮੈਂ ਯੂਜ਼ ਕੀਆ ਕਰੈਕਟਰ ਕੋਸਮੈਟਿਕਸ ਕਾ ਲਿਪ ਲਾਈਨਰ ਐਂਡ ਦ ਸ਼ੇਡ ਨੰਬਰ ਇਜ਼ C702। ਲੁਕਸ ਰੀਅਲੀ ਨਾਈਸ, ਮੈਨੂੰ ਲੱਗਦਾ ਇਸਕੇ ਉੱਪਰ ਮੈਂ ਗਲੋਸ ਵੀ ਲਗਾ ਲੂੰਗੀ ਤੋ ਵੀ ਸੁੰਦਰ ਲੱਗੇਗਾ। ਅਭੀ ਤੱਕ ਆਪ ਲੋਕ ਦੇਖੋ ਕਿ ਮੈਨੇ ਕੋਈ ਬਲਸ਼ਰ ਨਹੀਂ ਲਗਾਇਆ ਹੈ, ਪਾਊਡਰ ਨਥਿੰਗ, ਇਟਸ ਜਸਟ ਅ ਲਿਕੁਇਡ ਬਲਸ਼, ਲਿਟਲ ਬਿਟ ਆਫ ਫਾਊਂਡੇਸ਼ਨ, ਲਾਈਟਸ ਅ ਕਰੈਕਸ਼ਨ ਔਰ ਫਿਰ ਵੀ ਫੇਸ ਇਤਨਾ ਅੱਛਾ ਜਾਨਦਾਰ ਲੱਗ ਰਿਹਾ, ਜਾਨਦਾਰ ਐਂਡ ਸ਼ਾਨਦਾਰ। ਲਿਪ ਲਾਈਨਰ ਮੈਨੇ ਕਰੈਕਟਰ ਕਾ ਯੂਜ਼ ਕੀਆ ਹੈ, ਲਿਪਰ ਮੈਂ ਕਰ ਰਹੀ ਹੂੰ ਰੀਕੋਡ ਕਾ ਐਂਡ ਇਟਸ ਅ ਬਿਊਟੀਫੁਲ ਬਰਾਊਨ ਸ਼ੇਡ, ਇਟਸ 11 ਨੰਬਰ ਪੋਕਰ ਫੇਸ। ਸੋ ਇਹ ਵਾਲੀ ਲਿਪਸਟਿਕ ਹੈ ਜੋ ਮੈਨੇ ਯੂਜ਼ ਕੀਆ ਹੈ। ਮੈਂ ਨਾ ਜਦੋਂ ਕੰਪਲੀਟ ਕਰ ਲਈ ਵੀਡੀਓ, ਮੈਂ ਦੇਖ ਰਹੀ ਸੀ ਮੈਂ ਰੀਕੋਡ ਐਂਡ ਕਰੈਕਟਰ ਦੇ ਬਹੁਤ ਸਾਰੇ ਪ੍ਰੋਡਕਟਸ ਅੱਜ ਯੂਜ਼ ਕੀਤੇ ਹੈ, ਐਕਚੁਅਲ ਮੈਂ ਦੇ ਆਰ ਰੀਅਲੀ ਨਾਈਸ ਔਰ ਮੈਂ ਇਹ ਸਾਰੇ ਕੇ ਸਾਰੇ ਯੂਜ਼ ਕਰਤੇ ਹੈ ਹਮ ਲੋਕ ਆਪਣੇ ਪ੍ਰੋਫੈਸ਼ਨਲ ਯੂਜ਼ ਮੇ ਵੀ, ਜੋ ਮੇਰੇ ਅਸਿਸਟੈਂਟ ਮੇਕਅਪਸ ਹੋਤੇ ਹੈ ਉਨਮੇ ਹਮ ਲੋਕ ਇਹ ਵਾਲੇ ਪ੍ਰੋਡਕਟਸ ਯੂਜ਼ ਕਰਤੇ ਹੈ। ਤੋ ਇਸਕਾ ਮਸਕਾਰਾ ਬਹੁਤ ਅੱਛਾ ਹੈ, ਇਸਕਾ ਵਾਂਡ ਬਹੁਤ ਅੱਛਾ ਹੈ। ਮੈਂ ਆਪਕੋ ਸਿਰਫ ਔਰ ਸਿਰਫ ਇੱਕ ਬਾਰ ਦੋਨੋਂ ਸਾਈਡ ਕਾ ਡਿਫਰੈਂਸ ਦਿਖਾਉਣੇ ਵਾਲੇ ਹੋ, ਮੈਨੇ ਲੈਸ਼ ਕਲਰ ਤੱਕ ਯੂਜ਼ ਨਹੀਂ ਕੀਆ ਹੈ ਐਂਡ ਦਿਸ ਇਜ਼ ਫਰੋਮ ਰੀਕੋਡ। ਸੀ ਦਾ ਡਿਫਰੈਂਸ ਨਾਓ, ਮੇਰੀ ਲੈਸ਼ਿਜ਼ ਹੈ ਹੀ ਨਹੀਂ, ਲੈਸ਼ਿਜ਼ ਆ ਗਈਆਂ ਅਭੀ ਤਾਂ, ਮੈਨੇ ਇੱਕ ਕੋਟਿੰਗ ਕੀ ਹੈ, ਅਭੀ ਵੇਟ ਕਰਕੇ ਇੱਕ ਔਰ ਕੋਟਿੰਗ ਕਰੂੰਗੀ ਯਾਰ। ਔਰ ਇਹ ਸੱਚ ਮੈਂ ਮਸਕਾਰਾ ਨੇ ਇੱਕਦਮ ਸੇ ਲਿਫਟ ਕਰ ਦਿੱਤਾ ਆਪਕੇ ਲੈਸ਼ਿਜ਼ ਕੋ, ਮੇਰੇ ਪਾਸ ਐਕਚੁਅਲ ਮੈਂ ਲੈਸ਼ਿਜ਼ ਨਹੀਂ ਹੈ, ਜੋ ਮੇਰੀ ਪਹਿਲੇ ਤੋਂ ਵੀਡੀਓਜ਼ ਦੇਖ ਰਹੇ ਉਹਨਾਂ ਨੂੰ ਪਤਾ ਮੇਰੇ ਕੋਲ ਲੈਸ਼ਿਜ਼ ਨਹੀਂ ਹੈ,
बहुत कट लैशेज हैं और बहुत कट मस्कारे हैं जो मेरे ऊपर काम करते हैं। दिस इज द कंप्लीट लुक। आई होप आपको ये लुक बहुत ही पसंद आया होगा। आज मेरे मुंडे ने मैंने बहुत ज्यादा कितना परेशान विच मैं पता मैं कितना रोक के रिकॉर्डिंग सारी की है। यू गेट ऑफ ऑल्सो तुम बड़े एनर्जेटिक और बहुत ही वधिया मूड च बैठे होंगे हो एंड एकदम बचांदा फिर रीटेक वो गाने ला रहे हैं बंद कर दो गाने यार म्यूजिक फिर गाना बज रहे हैं और फिर नहीं तो कॉपीराइट आ जाएगा। यूट्यूब की बड़ी प्रॉब्लम है यार इंस्टा की प्रॉब्लम भी होती गाने मारी जाओ बच्चा मेरा इंजॉय करता है बट फाइनली एक लुक बना ही लेती क्योंकि मैं नहीं चाहती मेरे यूट्यूब चैनल बिल्कुल भी पीछे रहे। तुम मैं बहुत ज़्यादा पसंद कर रहे हो। आई ट्राई कि मैं हिंदी में भी बहुत ज़्यादा एक्सेसिवली बात करूँ ताकि और भी जो फॉलोअर्स हैं क्योंकि लास्ट टाइम मैंने किसी ने बोलिया मैम अगर तुम बहुत ज़्यादा जनता को करना चाहते हो तो तुम्हें हिंदी बोलना पड़ेगा। सी मैं हिंदी में भी बहुत अच्छी बात कर लेती हूँ मैं पंजाबी भी बहुत सोनी गल कर लेती हूँ सो मैं दोनों का मिक्सचर ही रखूँगी। ऑब्वियसली मैं हिंदी में बात करती ही रहूँगी ताकि सबको बात समझ आ जाए। बाकी मैनू ये लुक बहुत अच्छा लग्या तुम कमेंट करके दसो तुम कि लगे। मैं सिर्फ और सिर्फ 6 to 7 आई थिंक अप्रोक्सीमेटली 7 प्रोडक्ट्स ही यूज़ किए हैं बट ये मैंने लगता है इन्ने प्रोडक्ट्स सारे वैनिटी होंगे होंगे हैं जरूरी नहीं तुम्हें एवल प्रोडक्ट्स लेने हैं बट मैं चाहती सी तुसी ये न्यू चीज़ा देखो उन्होंने रिजल्ट्स देखो कि किदा दे निकलते हैं एंड आई होप तुसी इन्हां विचों कोई चीज़ा बाय भी करोगे। टिल देन लव यू ऑल। इदा ही मेरी वीडियोज़ में देखते रहो अगर तुम इधर की वीडियोज़ अच्छी लगती हैं प्लीज़ कमेंट करके जरूर दसो कि होर किदा की वीडियोज़ तुसी देखना चाहते हो फॉर एग्जाम्पल कोई स्पेसीफिक प्रोडक्ट कि मैम यदा रिव्यू दे दो। टिल देन लव यू ऑल बाय। Do subscribe to my channel, like it, subscribe it, share it. और की बोला यार गला कभी खत्म नहीं होने वाली है तो अगली वीडियो चाहवांगे और सारी गला करांगे। बाय।